माया तैनू सत सलामा जिहड़े घर विच जानी है, माया तैनू सत सलामा जिहड़े घर विच जानी है, पुत्तरां कोलों प्यो मरवाउंदी भरा भरा तो खो जानी है। तेरा कोई दीन मजहब नहीं ना ही तेरा धर्म कोई, तेरा कोई दीन मजहब नहीं ना ही तेरा धर्म कोई, तैनू वेख के अपनियां नू धक्के मारे हर कोई, तू ही है सब तो वड्डा रब, तू ही है सब तो वड्डा रब, ते हर बंदा तेरा पानी भरदा, जिदे हथ विच तेरा डंडा वो मूल ना किसे तो डरदा, जिदे हथ विच तेरा डंडा वो मूल ना किसे तो डरदा। एहसान बाजवा साहब दीआं इन्हां लाइनां नाल मैं हाजिर हाँ जी जगतार सिंह जग्गी। सब तो पहला जस पंजाबी देखने वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल। लैके हाजिर हाँ जी अज्ज दा प्रोग्राम खास तौर पर फिर तुहाडे वास्ते, और वैसे अज्ज दे दिन पुरानियां पिंडां दीआं गल्लां करीदियां पर फिलहाल माहौल ये है कि आम गल्लां भी हजे करनियां पै रहियां ने। असीं अजे कल ही गल करदे सी कि जिहदा जिथे दा लगदा वो लाई जांदा। बहुत सारे जिहड़े सियाणे बुद्धिजीवी गोरे वगैरह भी ये कह रहे ने कि भारत दे विचों इंसानियत खत्म हो चुकी है। उहदी मिसाल एक नहीं दो नहीं हज़ारां मिसालां सानूं मिल जांदियां। कल ही हजे मैं गल करके हटिया सीगा वी उत्थे किन्ने किन्ने पैसे लै लैंदे ने प्राइवेट हॉस्पिटलां वाले। तो उस तों बाद ताजी ताजी एक खबर आ गई सी, एक रसीद शेयर की सी किसी ने कि उन्होंने दिल्ली तो उन्होंने बयान भी दिता सी मुंडे ने दिल्ली वो सीगे गड़गाऊँ। उन्होंने कहा बैड नहीं मिल रहा, सारे लभ्या लुभ्या जो नहीं मिलया महंगा सस्ता, तो उन्होंने कहा भी लुधियाने दे विच पता लगा एक बैड खाली आ उत्थे लैके जाना सी, ते एंबूलेंस वाले नूं पुछिया ते 1,20,000 रुपया उन्होंने उन्हां कोलों लै लिया। बहुत माड़ी गल है जी ये, तो सारा कुछ इवें चलता। दूजी खबर यह सी भी हर चौथा बंदा मर रहा जिहड़ा दुनिया दे विच भारती है, भारत विच इन्नी मरन की गिणती ज़्यादा कि चौथा बंदा भारती है। तो दूजी गल ये नहीं समझ आई भारत की, बाकी सारा कुछ बंद है जी, स्कूल भी बंद है जी, करोना बहुत है, दुकाना भी बंद है जी, करोना बहुत है, तो यह भी बंद है, तो वह भी बंद है, तो ठेके खुले है, ठेके पता नहीं क्यों खोल दी सरकार। अच्छा धार्मिक स्थान भी बंद है, जो तुम मत्था टेकना शारदा नलक जाना वह भी बंद है, तो ठेके सरकार ने खोले हुए ने, ये पंजाब सरकार ही जाने यदा कारण की हैगा। तो काफ़ी पर यह चिंता का विषय भी कह सकते, नाल नाल ये भी कह सकते भी लोग ये काफ़ी किंतु परंतु भी कर रहे भी भाई साहब थोड़ी बहुत शर्म करो। चलो जी मैं विषय वाल जाने तो पहला अज मैं ब्रेक तो बाद एक ऐसे हस्ती है भारत की पंजाब दे विच असी जानते पुराने उन्होंने जिहड़ी नौबत होण आई है वो इस नौबत दे विचों पुराने समयां दे तों ही काम करदे आ रहे हैं। वो आपां ब्रेक तो बाद गल करांगे, उदों माहौल थोड़ा जिहा होर तरह दा होना। माहौल नूं थोड़ा जिहा चंगा करन वास्ते पहला आपां फेसबुक डाकिए वाले पासे चलदे हां। जिहड़ा फेसबुक डाकिया जी वह वक्ख वक्ख लिया के आउंदा हुंदा वीडियो फोटोआं, ते तुसीं पसंद भी करदे हो, बहुत सारिया वीडियो फोटो तुसी भेजदे हो, तो बहुत सारिया सानूं इधरों उधरों भी मिल जांदियां है। पहली फोटो जिहड़ी मैं सांझी करनी है जी वो बड़ी कमाल दी फोटो है, जिवें मोदी साहब जदों प्रचार करदे वोटां दे विच तां उह उंगल दे विच मुंदी पाउंदे, उह भी आपदे चोण निशान दी पाउंदे ने, जेब दे विच पेन लाउंदे आ उहदे उपर भी चोण निशान बणिया हुंदा है, मतलब हर जगह अपना चोण निशान वरतदे ने, पर इत्थों तक अपना चोण निशान वरतणगे ये उम्मीद नहीं कीती सी। आ फोटो देखो लो जी, लगता इवें ही आ कि मोदी साहब ने रेहड़े दे उपर भी अपना जिहड़ा बीजेपी दा प्रचार कीता, पर नहीं असल गल यह है कि रेहड़े वाला बेचारा गरीब बंदा जिन्हें रोज़ पट्ठे खेतों तो तूड़ी वगैरह लियानी है वो पली चाहिए होंगी वो वास्ते, फिर उन्होंने मेरे ख्याल पता भी नहीं होना भी ये कहदे काम में झंडे आते झंडे कितों आते, उन्हें झंडे झुंडे कट्ठे करके कितों, तो वधिया पलियां बनाईया ने, तो पलियां दे विच तूड़ी लद के अपने घर नूं जा रहा, तो अगले ने ये चलो धनवाद ही करता होना भी पलियां दे पैसे बच गए, नहीं तो बोरियां लिया के बाजारों वो कट के सी के पलियां बढ़ दिया, साडे दर्शकों नूं पता होगा, तो पर फ्री दियां पलियां उन्हूं मिल गईयां बीजेपी दे चोण निशान वालियां, तो होर उन्हूं की चाहिए, बेशक इहदा भी बीजेपी वाले कहण भी हाँ जी ये भी साडे हक की गल है, पर अगले की मजबूरी सी, अगले का बुत्ता सर गया कह सकते।
अगली फोटो जी है जी वो भी असं कई बार भुलेखा पाने वास्ते कोई काम करते हैं भी यार किसी को लगे भी ये चीज़ इदा जिमें है ही है साड़ी आदत सारे दिन डबल स्टैंडर्ड लाइफ है भी असं देखने को कुछ होर है अंदरों कुछ होर है ये चलो खैर ये तो आम असं कई बार करते जिमें किसी कहें भी पुराना जोक हैगा कोई बंदा गया किसी दुकान पर तो कहता भी खंड दे दे भाई तो वो हल्दी वाले डब्बे चो खंड पा लगे वह कहता मैं खंड मंगी हल्दी नहीं मंगी वो कहता भाई हैगी ये खंड ही है पर चूहे भुलेखा भुलेखा पाने वास्ते भी चूहे ये ना उन्हें तो हल्दी लिखा हुआ सो हैगी खंड ही है सो उन्हें तो चलो भुलेखा पाने वास्ते चूहे ने लिखा से तो इस फोटो वाले ने पता नहीं क्यों लिखा की मजबूरी यदि रेहड़ी वाले ने जी रेहड़ी वाले ने लिखा जी वेचदा अंबा लिखे ग्रेप है ग्रेप भी हो सक 20 रुपए किलो पुरानी फोटो की बहुत होगी मैनू नहीं लगता ग्रेप कदे 20 रुपए किलो इंडिया के रहे हो अंगूर तो सेब सब तो महंगे उत्थे मन्ने जांदे आ जदों कितें बंदे ने जाना हुंदा सी हस्पताल पता लैण वास्ते तो उदों फिर रेट का पता लगता सी घरे घुरे तक कित्थे लिया के खा हुंदे सी इन्ने महंगे हुंदे सी हाँ अंब जरूर गर्मियां नूं जदों सस्ते हुंदे सी उदों लिया के बंदा चूप लैंदा सी पर इहने पता नहीं अंबां नूं क्यों ग्रेप लिखिया किहनूं भुलेखा पाउण वास्ते लिखिया इहदे बारे इहदी इही जाण सकदा होर कोई नहीं जाण सकदा जी। चलो जिहड़ी अगली फोटो है जी फोटो सानूं कई वार जिहड़ियां ऐसिया मिल जाए जिंचिया तो किसी ने सहज सबाई होंगे पर उन्होंने भी थोड़ी बहुत समाइल निकल आती है कई बार तो इं लगता खास तौर पर असं जो किसी पशु की फोटो दिखाने पशु की कोई फोटो दिखाने योजी जिद जो हादसा निकलता उदों इं लगता भी यार पशु ही इन्ना सियाना होगा इन्ना पढ़िया लिखा होगा तो कई बार लगता वाकई यार बंदू तो यही सियाने ने पशु एक मोटरसाइकिल पार्किंग की फोटो जी अगली हैगी दिखाई आ उहदे च एक गधा भाजी ने गधा जी जिहड़े ने वह मोटरसाइकलों की लाइन के आराम नाल जाके खड़े ने और मोटरसाइकलों नालों वधिया पार्क होए हुए ने देखो जी फोटो जो तैयार है तो दिखाओ फोटो अगली लो जी हजे मोटरसाइकिल कोई विंगा टेढ़ा हो सकता है किसी का हैंडल इधर उधर हो पर गधे का कोई हैंडल इधर उधर नहीं गला आराम दे नाल खड़ा है और सही पार्क होया जां तां मैनूं लगता भी इहनूं ये थोड़ा जि पढ़िया लिखा हो सकता गधा जा टाइमिंग ही ऐसी बनी उन्होंने ये लगे भी इतने खड़ के मैं थोड़ा सेफ हाँ भी आसे पास जो कोई सोटी सोटी भी मारूगी पहले मोटरसाइकिल वजू पर पिछले भी वो सोटी कोई मार सकता पर यह फोटो कमाल की फोटो अपने आप के बहुत ही कमाल की फोटो एक होर फोटो तुहाडा साझी करके तो फिर छोटिया छोटिया दो वीडियो तो वीडियो है तो उस बाद ब्रेक लैके ब्रेक तो बाद मेहमान साढ़े न जुड़नगे फोटुआं कई जानवरों की आप गल करी दी पशुओं की गल करी जानवर की गल करी दी वाकया ही कई चीज़ों के जानवर सानू बड़ा कुछ सिखा जाते हैं छोटी जी गल दे विच ही बड़ा कुछ कह जाते हैं हुण ए फोटो लई किसी ने सहज सुभाई आ किसी चिड़ियाघर की फोटो आ तो चिड़ियाघर का एक करिंदा रिछ नूं लैके किते इधर उधर जा रहा देखो जी सैकल दे उपर ते शकलां दोहां दीआं देख के ये लगता भी जिवें रिछ बंदे नूं कह रहा हो भाई साहब कभी कभी हस भी लिया करो तो वो देखो जी रिछ जिहड़ा हैगा हसदा रिछ शक भालू आ किहड़ा हैगा तो पर बैठा इन्ने स्टाइल दे नाल सैकल दे मगर तो बकायदा जिवें असीं एक दूजे दा बंदे दा लक फड़ के बहिंदे इवें ही बैठा तुसीं फोटो देख सकदे हो घंटी भी नाल लगी आ तो पर समाइल जिहड़ी है वह उहदी ज़्यादा वधिया है वाह जी वाह वाह जी वाह चलो जी एक वीडियो वाले पासे चलते हैं छोटी छोटी वीडियो दो दिखा के तो वीडियो जी पहली हैगी असी अक्सर जो कैसटा साड़ियाँ तुम सुनते भगवंत मान के नाल तो पुलिस से असी तवा बहुत लाते तो पुलिस से जो कोई तवा लाते तो लोग बड़े खुश होंगे सी ईवन जो स्टेज पर प्रोग्राम करते होंगे असी तो पंजाब जो किसी प्रोग्राम करना तो पुलिस वाले की भी ड्यूटी होंगी सी क्योंकि कोई ना कोई लीडर तो आना ही हों हर प्रोग्राम के मेले के मुख मेहमान के तौर पर तो पुलिस वाले ड्यूटी उत्थे लगती सी तो जदों कित स्टेज पर प्रोग्राम करने तो पहला भगवंत मान ऐं कि पुलिस वाले वाल टेढ़ा जहा वैसे भी देख लेंदा सी तां लोकी सारे हस पैंदे सी हूटिंग करते जी लै बई लाओ हुण लाओ पुलिस ते तवा पर ऐसी गल नहीं पुलिस आप भी तवा लवाउंदी अपने आप ते बहुत सारे केस असी देखे बहुत सारिया वीडियो देखियां कि जानबुझ के ही उन्होंने जिवें चाह हुंदा तवा लवाउण दा ते बाकी चंगे भी बहुत बंदे हैगे ने इस वीडियो दे विच्चों लैफ्ट राइट की परेड कर रहे हैं पुलिस वाले तो एक पुलिस वाले की परेड जी देखने वाली है वो लैफ्ट राइट परेड किधर है वो मेरे ख्याल घुट लगी हुई है चंगी तो वो परेड होर पासे जाती है तो कि लैफ्ट पासे नहीं जाता तो कि राइट पासे नहीं जाता ये वीडियो तुम आप देखो वाह जी वाह लैफ्ट
लेफ्ट मुड़ेंगे, लेफ्ट मुड़, 1 2 3 4 लो जी, 1 2 3 4 लेफ्ट मुड़ेंगे, लेफ्ट बाएं मुड़ेंगे, बाएं मुड़, ये मुड़ गया, मुड़ गया, मुड़ गया, बाएं मुड़ गया, मुड़ गया, ओ मुड़ गया, लो जी यह वीडियो जड़ियाँ बड़िया कमाल दी होती हैं। हाजरत जी, ब्रेक तो बाद एक बार फिर मैं जगतार सिंह जग्गी। प्रोग्राम का विशा कई बार कुछ हों लैके कुछ आई दा, तो करना कुछ पैंदा, कई बार माहौल यह होता, कई बार गल्लां ही इहोजियां आ जांदियां। एक लफ्ज़ है साढ़े पंजाब दे विच, कह लो पूरी दुनिया दे विच हैगा, सोशल वर्कर का एक शब्द हैगा, समाज सेवी। बहुत सारे लोग वधिया ने समाज सेवा सच्चे दिलों कर रहे हैं, पल्यों पैसे ला के कर रहे हैं, पर समाज सेविया की आड़ दे हेठ बहुत सारे वड्डे वड्डे घपले भी हो रहे हैं, बहुत सारा सारा कुछ ठगियां भी वज रही ने, आम आप अक्सर देखिया। पर जिहड़ी मेहमान अज मेरे नाल हैगे ने, समाज सेविया की भी गल करिए, असीं वधिया समाज सेविया की गल करिए, बहुत सारे समाज सेवी हैगे ने जिहड़े अलग अलग तरीके ने समाज की सेवा कर रहे हैं, कोई कुड़ियां दे व्याह करवाउंदा, कोई बच्चे पढ़ाउंदा, कोई किसी तरह के, पर जिहड़ी समाज सेवा की शुरुआत इन्होंने की, जिहड़े अज दे मेरे मेहमान ने, वो मेरा ख्याल नहीं किसी भी समाज सेवी ने किसी ने भी यह उस सेवा तो शुरुआत की होगी। अज बेशक हर तरह की सेवा समाज की करते हैं, पर शुरुआती सेवा जी हैगी एक ऐसी सी जिहड़ी जदों उन्होंने 32 साल पहले शुरू की सी तो उदों होर तरह की सी, पर अज उस चीज़ को देखिए तो अज वो सेवा जी है बिल्कुल ही बदल गई है। उन्होंने सेवा शुरू की सी लावारस लाशा जड़िया उन्होंने संस्कार करन दी। उन्होंने कदे उदों सोचा भी नहीं होना जिस समय 32 साल पहले शुरू की सी यह सेवा, भी एक समा ऐसा आऊगा कि सानू पता ही नहीं किनिया कु लावारस लाशा कह के जिन्हां दे घर दे भी हैगे ने, सब कुछ हैगे ने, वो लाशा का भी सानू संस्कार करना पऊगा। साडे नाल जुड़े ने साडे पुराने वाकव ने, असीं जे 32 साल उन्होंने हो गए ने सेवा करदे आ, तो 32 साल तो ही मैं ही उन्होंने मैं भी जानता, जो मैं चंडीगढ़ आया तो उदू बाद ही उन्होंने वाह वास्ता होया सी, असीं समय समय उन्होंने तुहाडे रूबरू करदे रहिंदे आ। तो अज भी साडे नाल ने आलमजीत सिंह मान, चंडीगढ़ तो समाज सेवी। भाई जी सत श्री अकाल, बहुत बहुत स्वागत मान साहब। सत श्री अकाल जी तुहाडा सारिआं दा। तो मान साहब तुसी बहुत वधिया काम कर रहे हो, जिहड़ा मेरे ख्याल हर बंदा इस चीज़ तो करनी कतराउंदा, होर समाज सेवा हर बंदा वह करता जिहदे च पबलिक दे विच नाम बने, अखबारां वाले फोटोआं खिंचण ते टीवीआं वाले अगे पिछे फिरन भी हाँ जी तुसी आ बहुत वड्डा काम कीता। असल च वड्डा काम नहीं हुंदा, वह सिर्फ एक दिखावा हुंदा। तुसी जिहड़ा शुरुआत कीती सी लावारस लाशां जिहड़ियां सी डेड बॉडीज मिलदियां सी उन्हां दा संस्कार तुसीं करदे सी जिते भी तुहानूं पता लगदा सी जाके, ते अज लावारस बेशक नहीं है लेकिन लावारस छड़ दित्तियां जांदियां नहीं अज दे समय दे विच लाशां, ते उन्हां दा भी तुसीं संस्कार करदे हो। शुरुआत असीं अज दे समय तों करांगे, करोना दे महामारी दे दौरान तुहाडा इह सेवा जिहड़ी हैगी किस तरह रही? अच्छा इदां सीगा जी, जग्गी जी तुहानूं तां पता ही है तुसीं पुराने चंडीगढ़ तक भी गए हो, ते मैं ना पिछले 32 साल तो शुरुआत की एक्सीडेंट वैक्टम जी, तो की होंदा सी जदों भी रात एक्सीडेंट हो जाता सी लोग चकते नहीं, रात भी यह जी सी कि पुलिस फोन कर पर करदा कराउंदा आपां सी एक जरिया बन, जे तुहानू मौका मिलता सेवा करन दा तां तुसीं सोच लो कि तुसीं रब नूं जी। मैं जदों कित भी जाता सी मेरे सामने कोई भी एक्सीडेंट हुंदा सी तां मैं उहनूं चक के छड़ ते उहदा इलाज कराउंदा, ते जिन्नी देर तक पेरेंट्स वगैरह तां उहदा रिश्तेदार नहीं सी लभ जांदा ते उहनां नूं नहीं कर दिंदा सी तां मैं उन्नी देर तक घर नहीं, ते उस तों बाद उहनां दे हवाले करके मैं अपने लाइफ दे विच जैसे और कीता भी आ ते नेकी कर कूए में डाल, मैं उन्होंने छड के आ जाता से। उस तो बाद उन्होंने मैं जी कि जी साड़ी थोड़ी इन्नी कृपा हुई साढ़े ते भी सा एक्सीडेंट कि असी सेवा कर, मैं एक भी मेरा भी सेवा करनी आत्मा नहीं होंगी है, तुम जो भी सेवा कर अपने आसे पासे ये देखो भी कि पता ताकि सेवा थोड़े अपने हथी उन्हां तक पहुँचे तो इस तो बड़ा पुन कोई नहीं। मैं शुरू तो ही कहता आया भी एन जी ओ जी भी लोगों ने खोलिया ने 95%
ਚੱਕਦੀਆਂ, ਸਿਰਫ ਠੱਗੀਆਂ ਮਾਰ ਸਕਦੀਆਂ। ਬਿਲਕੁਲ ਟਿਕਟਸ ਵੀ ਲੈਂਦੀਆਂ ਨੇ। ਜੇ ਮੰਨ ਲਓ ਉਹਨਾਂ ਨੇ ਫਾਰ ਐਗਜ਼ਾਮਪਲ 10 ਲੱਖ ਰੁਪਇਆ ਇਹ ਉਹ ਤੋਂ ਲੱਖ 2 ਲੱਖ ਰੁਪਇਆ 1 ਲੱਖ ਰੁਪਇਆ ਤੇ ਜਿਹੜਾ ਨਾਲ ਮਿਲਿਆ ਉਹ ਆਪਸ ਇਹ ਮੇਰਾ ਓਪਨ ਚੈਲੇਂਜ। ਹਾਂ ਜਿਹੜੇ 5% ਹੈ ਚੰਗੇ ਵੀ ਨੇ, ਐਸੀ ਗੱਲ ਨਹੀਂ, ਚੰਗੇ ਬੰਦੇ ਵੀ ਨੇ ਜਿਹੜੇ ਉਹ ਵਿਚਾਰੇ ਕਰਦੇ ਵੀ ਨੇ, ਉਹਨਾਂ ਦੀ ਕੋਈ ਸੁਣਦਾ ਨਹੀਂ। ਕਿਉਂ? ਕਿਉਂਕਿ ਇਹਨਾਂ ਨੇ ਇਹਨਾਂ ਨੂੰ ਨਹੀਂ ਦੇਣੀ, ਉਹਨਾਂ ਨੂੰ ਨਾ ਤਾਂ ਏਡ ਲੈਣ ਅਤੇ ਨਾ ਉਹਨਾਂ ਨੂੰ ਇਹ ਅੱਗੇ। ਚਲੋ ਕੋਈ ਗੱਲ ਨਹੀਂ, ਕਰਦਾ ਕਰਨ ਦਾ ਪਰਮਾਤਮਾ ਹੀ ਹੈ ਜੀ। ਮੈਂ ਇਹੋ ਜਿਹੇ ਐਕਸੀਡੈਂਟ ਵਿਅਕਤੀਆਂ ਦਾ ਮੈਂ ਚੱਕ ਚੱਕ ਕੇ ਛੱਡੇ ਨੇ ਕਿ ਜਦੋਂ ਪੁਲਿਸ ਮੈਨੂੰ ਥਾਣੇ 'ਚ ਵੀ ਬਿਠਾ ਲੈਂਦੀ ਸੀ, ਮੈਨੂੰ ਕਹਿੰਦੇ ਸੀ ਤੁਸੀਂ ਇਹਦੀ ਗਵਾਹੀ ਦਿਓਗੇ, ਮੈਂ ਕਿਹਾ ਜੀ ਗਵਾਹੀ ਦੇਣ ਤਾਂ ਬਹੁਤ ਹੀ ਦੂਰ ਦੀ ਗੱਲ ਆ, ਤੁਸੀਂ ਮੇਰਾ ਐਫੀਡੈਵਿਟ ਲਓ। ਉਸ ਤੋਂ ਬਾਅਦ ਜਦੋਂ ਕੋਈ ਮਤਲਬ ਗਵਾਹੀ ਹੁੰਦੀ ਸੀ ਕੋਰਟਾਂ ਦੇ ਵਿੱਚ ਤਾਂ ਮੈਨੂੰ ਆ ਕੇ ਧਮਕਾਉਂਦੇ ਸੀ, ਪੈਸੇ ਦਿੰਦੇ ਸੀ, ਤੁਸੀਂ ਇਹ ਗਵਾਹੀ ਤੋਂ ਮੁੱਕਰ। ਅੱਛਾ ਜੀ। ਹਾਂ ਮੈਂ ਉਹਨਾਂ ਨੂੰ ਉੱਥੇ ਹੀ ਪਿੱਛੇ ਪੁਲਿਸ ਵਾਲਿਆਂ ਨੂੰ ਪਿੱਛੇ ਉਹਨਾਂ ਨੂੰ ਚੜ੍ਹਨ ਦੇ, ਮੈਂ ਕਿਹਾ ਦੇਖੋ ਗੱਲ ਮੈਨੂੰ ਕੋਈ ਜਾਣ ਕੇ ਨਹੀਂ ਕਰਦਾ, ਠੀਕ ਹੈ ਨਾ। ਇਹ ਤਾਂ ਜਿਹੜੇ ਜਿਹੜੇ ਬੰਦੇ ਦੀ ਕਿਸਮਤ ਦੇ ਵਿੱਚ ਮੈਂ ਕਿਹਾ ਦੇਖ ਤੁਸੀਂ ਪੈਸਾ ਨਹੀਂ ਦੇਣਾ ਆਪਣੇ ਪੱਲੇ, ਪੈਸਾ ਇੰਸ਼ੋਰੈਂਸ ਨਹੀਂ ਦੇਣਾ, ਮੈਂ ਮੰਨਦਾ ਤੁਸੀਂ ਐਕਸੀਡੈਂਟ ਜਾਣ ਕੇ ਨਹੀਂ ਕੀਤਾ। ਹਾਂਜੀ। ਜੇ ਤੁਹਾਡੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਕੋਰਟ ਜਾਂ ਤੁਸੀਂ ਕਚਹਿਰੀਆਂ ਦੇ ਵਿੱਚ ਧੱਕੇ ਖਾਣੇ ਜਾਂ ਤੁਸੀਂ ਆਪਣੇ ਜੇਲ੍ਹਾਂ ਦੇ ਵਿੱਚ ਧੱਕੇ, ਤਾਂ ਮੈਂ ਇਹਨੂੰ ਰੋਕ ਦਿੱਤਾ ਕਰਨਾ। ਜੋ ਮੈਂ ਅੱਖੀ ਦੇਖਿਆ ਮੈਂ ਕਦੇ ਉਹਨਾਂ ਦੀ ਚੀਜ਼ਾਂ, ਔਰ ਮੇਰੇ ਨਾਲ ਰੱਬ ਜਦੋਂ ਤੱਕ ਤੁਹਾਡੇ ਨਾਲ, ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ। ਉਸ ਤੋਂ ਬਾਅਦ ਮੈਂ ਬਲਾਈਂਡ ਆਇਆ, ਬਲਾਈਂਡ ਬੱਚੇ ਹੁਣ ਇੱਕ ਰੱਬ ਦਾ ਰੂਪ ਨੇ। ਹਾਂਜੀ। ਅੱਖਾਂ ਖੁੱਲੀਆਂ ਹੁੰਦੀਆਂ ਨੇ, ਕਦੇ ਤੁਸੀਂ ਦੇਖੋ ਉਹਨਾਂ ਦੀ ਪੇਂਟਿੰਗ ਦੇਖੋ, ਉਹਨਾਂ ਦੀ ਉਹਨਾਂ ਦੇ ਡਾਂਸ ਦੇਖੋ। ਮੈਂ ਆਪਣੇ ਰੈਸਟ ਚੰਡੀਗੜ੍ਹ ਸਾਲ ਦੇ ਬੱਚਿਆਂ ਨੂੰ, ਔਰ ਉਹ ਬੱਚਿਆਂ ਦਾ ਉਹ ਘੰਟੇ ਮੈਂ ਪੂਰਾ ਐਂਟਰਟੇਨਮੈਂਟ ਕਰਾਉਣਾ, ਟੀਵੀ 'ਤੇ ਵੀ ਕਰਾਉਣਾ, ਸਿੰਗਰ ਵੀ ਬੁਲਾਉਣੇ, ਸਿੰਗਰ ਵੀ ਜਿਹੜੇ ਆਉਂਦੇ ਸੀ ਫ੍ਰੀ ਆਉਂਦੇ ਸੀ, ਪਤਾ ਸੀ ਵੀ ਮਾਂ ਦਾ ਕੰਮ ਕਰ ਰਿਹਾ ਅਤੇ ਸਾਨੂੰ ਵੀ ਜਾਣਾ ਚਾਹੀਦਾ ਜੀ। ਅੱਜ ਤੁਸੀਂ ਬੱਚਿਆਂ ਨੂੰ ਜਾ ਕੇ ਚੰਡੀਗੜ੍ਹ ਦੇ ਵਿੱਚ ਲਾਈਨ, ਜਦੋਂ ਉਹਨੂੰ ਪਤਾ ਲੱਗ ਜਾਵੇ ਖਾਣਾ ਗਿਆ, ਉਹ ਖਾਣਾ ਛੱਡ ਦਿੰਦੇ। ਅੱਛਾ ਜੀ। ਉਹ ਕਹਿੰਦੇ ਪਹਿਲਾਂ ਲੈ ਕੇ ਜਾ। ਇੱਦਾਂ ਹੀ ਉੱਥੇ ਮੈਂ ਮਨੀ ਮਾਜਰਾ ਦੇ ਵਿੱਚ ਅਤੇ 28 ਦੇ ਵਿੱਚ ਅਤੇ ਮਤਲਬ ਅਲੱਗ ਅਲੱਗ ਇੰਸਟੀਚਿਊਟ ਨੇ ਜਿਹੜੇ ਹੋਣ ਉਹਨਾਂ 'ਤੇ ਮੈਂ ਕੰਮ ਕਰ ਜੀ। ਪਰ ਮੈਂ ਰੱਬ ਤੋਂ ਟੱਪੀ ਕਰ, ਅੱਜ ਤੋਂ 20 ਸਾਲ ਪਹਿਲਾਂ ਜੇ ਤੁਹਾਨੂੰ ਹੁਣ ਕਟਿੰਗ ਕੀਤੀ ਆ, ਤੁਸੀਂ ਦਰਸ਼ਕਾਂ ਬਿਤਾਇਓ, ਮੈਂ ਉਦੋਂ ਵੀ ਕਹਿੰਦਾ ਹੁੰਦਾ ਸੀ ਵੀ ਤੁਸੀਂ ਅੱਖਾਂ 'ਤੇ ਨੱਕ ਰਗੜ ਕੇ ਆਏ, ਤੁਸੀਂ ਐਸੇ ਲੋਕਾਂ ਦੀ ਜਿਹੜੇ ਜ਼ਰੂਰ, ਜੇ ਤੁਸੀਂ ਉਹਨਾਂ ਨੂੰ ਮਾਰਿਆ ਔਰ ਤੁਸੀਂ ਕਿਤੇ ਅਨਨੋਨ ਡੈਡ ਬੋਡੀ ਉੱਡਾ ਦੇ ਤਾ ਨਾ, ਤਾਂ ਇਸ ਤੋਂ ਪਤਾ ਕਦੇ ਪੁੱਲ ਇੱਕ ਤੁਹਾਨੂੰ ਜਿਹੜਾ ਇੱਕ ਮਿਲਦਾ ਜੀ ਇਹ ਪਰਮਾਤਮਾ ਨਹੀਂ ਉਹ ਮਿਲਦਾ। ਜੇ ਤੁਸੀਂ ਇਹਨੂੰ ਫਿਰ ਮਾਰਦੇ ਹੋ ਉਹ ਕਰ ਜਾਂਦੇ ਹੋ ਤਾਂ ਤੁਹਾਡੇ ਜੀ। ਮੈਂ ਹੁਣ ਤੁਹਾਡੀ ਗੱਲ ਤੋਂ ਪਹਿਲਾਂ ਤੁਸੀਂ ਕਹਿੰਦਾ ਬੋਲਣ ਨਹੀਂ ਦੇ ਰਿਹਾ, ਲੜੀ ਬਹੁਤ ਲੰਬੀ ਸਮਝ ਨਾ ਮੇਰੇ ਕੰਮ, ਮੈਂ ਅੱਜ 30 ਸਾਲ ਦੇ ਵਿੱਚ ਜਿਹੜਾ ਵੀ ਕੰਮ ਕੀਤਾ ਆਪਣੇ ਬੁੱਢੇ 'ਤੇ ਕੋਈ ਬੰਦਾ ਉਂਗਲ ਚੱਕ, ਇਹ ਬਿਲਕੁਲ ਜੀ ਇਹ ਚੀਜ਼ ਮਾਨ ਸਾਹਿਬ ਹੈ ਨਹੀਂ ਮੇਰੇ ਖਿਆਲ, ਮੈਂ ਇੱਕ ਤਾਂ ਹੁੰਦੀ ਨਾ ਵੀ ਬਹੁਤ ਘੱਟ ਹੈ, ਇਹ ਹੈ ਨਹੀਂ ਇੱਕ ਇਸ ਤਰ੍ਹਾਂ ਦਾ। ਬਹੁਤ ਜਿਹੜੀਆਂ ਵਧੀਆ ਸੰਸਥਾਵਾਂ ਵੀ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਉਹ ਵੀ ਉਹਨਾਂ ਨੂੰ ਵੀ ਉਮੀਦ ਰਹਿੰਦੀ ਹੈ, ਉਹ ਵੀ ਅਪੀਲ ਕਰਦੀਆਂ ਨੇ ਵੀ ਸਾਨੂੰ ਖਰਚਾ ਜਿਹੜਾ ਤੁਸੀਂ ਉਹ, ਅਤੇ ਮੇਰਾ ਖਿਆਲ ਤੁਸੀਂ ਤਾਂ ਜਿਹੜਾ 30-32 ਸਾਲ ਪਹਿਲਾਂ ਘਰ ਬਣਾਇਆ ਸੀ ਉਹੀ ਪ੍ਰੋਪਰਟੀ ਆ, ਉਦੋਂ ਬਾਅਦ ਤਾਂ ਕੁਛ ਬਣਾਇਆ ਬੁੜਿਆ ਵੀ ਨਹੀਂ, ਆਪਦੇ ਪੱਲਿਓਂ ਸਾਰਾ ਕਰਦੇ ਹੋ। ਹੁਣ ਵੀ ਜੀ ਜੀ ਠੀਕ ਹੈ ਨਾ ਜੀ, ਦਿੱਤਾ ਬਹੁਤ ਕੁਛ ਪਰਮਾਤਮਾ ਨੇ, NRI ਨੇ, ਅਮੈਰੀਕਾ ਨੇ, ਇੱਥੇ ਹੀ ਨੇ, ਸਮਝ ਕਹਿੰਦਾ ਪਰਮਾਤਮਾ ਨੇ ਵਧੀਆ ਬਣਾ ਦਿੱਤੀ ਆ ਜੀ। ਕਹਿੰਦਾ ਮੈਂ ਕਹਿੰਦਾ ਜਿੰਨਾ ਜੇ ਮੈਂ ਜਿਵੇਂ ਕਹਿੰਦੇ 2 ਪਸੰਦ ਕਰਦਾ, ਜੇ ਮੰਨ ਲਓ ਮੈਂ 100 ਰੁਪਏ ਦੇ ਵਿੱਚੋਂ ਮੈਂ ਕਰਦਾ, ਪਰਮਾਤਮਾ 50 ਰੁਪਏ ਦਿੰਦਾ, ਕੋਈ ਕਸਰ ਨਹੀਂ ਛੱਡੀ ਪਰਮਾਤਮਾ ਜੀ। 32 ਸਾਲਾਂ ਦੇ ਵਿੱਚ ਮੈਂ ਅੱਜ ਤੱਕ ਕਿਸੇ ਵੀ ਬੰਦੇ ਤੋਂ 1 ਰੁਪਏ ਦੀ ਡੋਨੇਸ਼ਨ, ਕਿਸੇ NGO ਤੋਂ ਨਹੀਂ ਕਦੇ, ਕਿਸੇ VIP ਸਾਹਮਣੇ VIP ਤਾਂ ਸਾਰੇ ਜਿੱਥੇ ਲੀਡਰ ਨੇ ਇਸ ਟਾਈਮ ਜੀ, ਇੱਕ ਦੇ ਠੱਗ ਨੇ, ਚਾਹੇ ਕੋਈ ਸੱਚ ਨੂੰ ਜਿਵੇਂ ਕਹਿੰਦਾ ਸੱਚ ਕਹਿਣ ਵਾਲਾ ਕੋਈ ਜੰਮੇ ਨਹੀਂ ਅੱਜ ਤੱਕ ਜੀ, ਹਰ ਪੱਤਾ ਜਿਹੜਾ ਵਾ
ਹੱਥ ਕਹਿਣ ਤੋਂ ਡਰਦਾ ਪਰ ਮੈਂ ਰੱਬ ਤੋਂ ਡਰਦਾ। ਸਾਡੀ ਜਿਹੜੀਆਂ ਰਾਜ ਇਹਨਾਂ ਨੇ ਜਿਹੜੀਆਂ ਜਾਂਦੀਆਂ ਹੋਈਆਂ ਨੇ ਊਚ ਨੀਚ ਵੰਡੀਆਂ ਹੋਈਆਂ ਇਹ ਸਾਡੇ ਲੀਡਰਾਂ ਨੇ ਸਮਝੀਆਂ ਨੇ ਜੀ। ਇਹਨਾਂ ਨੂੰ ਜਦੋਂ ਮਤਲਬ ਆ ਉਦੋਂ ਤਾਂ ਇਹਨਾਂ ਨੂੰ ਕੋਈ ਜਾਤ ਇਹਨਾਂ ਨੂੰ ਕੋਈ ਊਚ ਨੀਚ ਔਰ ਜਦੋਂ ਇਹਨਾਂ ਦਾ ਮਤ ਨਿਕਲ ਗਿਆ ਤੋਂ ਬਾਅਦ ਤੋਂ ਤੇ ਮੈਂ ਜੀ ਸਾਡਾ ਅਗਰ ਕਰਤਾ ਹਿੰਦੁਸਤਾਨ ਦਾ ਸਮਝ ਗਿਆ ਨਾ ਜੀ। ਅਫਸਰ ਜਿਹੜੇ ਨੇ ਉਹ ਪੈਸੇ ਦੇ ਕੇ ਲੱਗਦੇ ਸਮਝ ਗਿਆ ਨਾ ਜੀ। ਅਫਸਰ ਦੇ ਕੇ ਲੱਗੂਗਾ ਉਹ ਕਿਸੇ ਮਾੜੇ ਧਾੜੇ ਪ੍ਰਵਾਹ ਕਰੂਗਾ ਕਿਸੇ MLA ਦੀ ਜਾਂ ਕਿਸੇ ਪ੍ਰਵਾਹ ਕਰੂਗਾ ਬਿਲਕੁਲ ਜਦੋਂ ਆਪ ਸਮਝ ਗਿਆ ਨਾ। ਇਹਨਾਂ ਪਿੱਛੇ ਵੀ ਸਾਨੂੰ ਲੜਨੀ ਚਾਹੀਦੀ ਹੈ। ਨੌਜਵਾਨ ਹੁਣ ਪੀੜ੍ਹੀ ਆਪਣੀ ਖੜੀ ਹੋਈ ਜੀ ਤੇ ਇਹ ਦੇਰ ਤੱਕ ਆਪਣੇ ਨੌਜਵਾਨ ਨਹੀਂ ਆਊ ਆਪਾਂ ਤੋਂ ਜਾਂ ਸੰਭਲਣੀਆਂ ਨਹੀਂ ਕਰੀ ਹੁਣ ਆ ਜਾਓ ਆਪਾਂ ਮੇਨ ਕਿਉਂਕਿ ਲੰਬਾ ਹੋ ਜਾਏਗਾ ਟਾਈਮ ਜੀ। ਹੁਣ ਇਸ ਟਾਈਮ ਕਰੋਨਾ ਮਹਾਂਮਾਰੀ ਆਈ ਪਿਛਲੇ ਸਾਲ ਮੈਂ ਆ ਜਿਹੜੇ ਮਾਸਕ ਆ ਦੇਖੋ ਇਹ ਮਾਸਕ ਨੇ ਮੇਰੇ ਹਾਂਜੀ ਜਿਹੜੇ ਪੱਗ ਦੇ ਉੱਪਰ ਵੀ ਆ ਜਾਂਦੇ ਆਰਾਮ ਨਾਲ ਪੱਗ ਦੇ ਉੱਪਰ ਦੇ ਵੀ ਆਉਂਦੇ ਤੇ ਹਿੰਦੂ ਜੈਂਟਲਮੈਨ ਪਾਉਂਦੇ ਨੇ ਹਾਂਜੀ ਇਹ ਮੈਂ 1 ਲੱਖ ਤੋਂ ਉੱਪਰ ਮਾਸਕ ਜੀ ਆਪ ਤਿਆਰ ਕਰਾਇਆ ਤੁਹਾਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਦੁਕਾਨ ਤੇ ਨਹੀਂ ਮਿਲੂਗਾ ਤੇ ਉਦੋਂ ਤੁਹਾਨੂੰ ਸਗੋਂ ਵੰਡਣ ਦੇ ਵਿੱਚ ਸਰਕਾਰਾਂ ਨੇ ਪਰੇਸ਼ਾਨੀ ਕ੍ਰੀਏਟ ਕੀਤੀ ਹੈਗੀ ਉਦੋਂ ਬੜੀ ਪਰੇਸ਼ਾਨੀ ਆਈ ਸੀ ਤੁਹਾਨੂੰ ਮੈਨੂੰ ਪਤਾ ਅਤੇ ਪੁਲਿਸ ਵਾਲਿਆਂ ਨੇ ਵੀ ਤੰਗ ਕੀਤਾ ਸੀ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਸ ਨੇ ਤੁਹਾਡਾ ਸਨਮਾਨ ਕੀਤਾ ਇਹਦੇ ਬਦਲੇ ਅਤੇ ਪੰਜਾਬ ਵਾਲਿਆਂ ਨੇ ਤੁਹਾਨੂੰ ਤੰਗ ਕੀਤਾ ਮੈਂ ਦੱਸ ਰਿਹਾ ਮੈਂ ਜਿਹੜੇ ਮਾਸਕ ਨੇ ਮੇਰੇ ਸਾਰੇ ਬੋਂਬੇ ਤੋਂ ਬਣ ਕੇ ਮੈਂ ਬੋਂਬੇ ਚਲਿਆ ਗਿਆ ਕਰੋਨਾ ਸੀ ਮੇਰਾ ਬੇਟਾ ਕਲਾਸਾਂ ਲੈ ਰਿਹਾ ਮੈਂ ਉਹਦੇ ਕੋਲ ਗਿਆ ਸੀ ਅਤੇ ਔਨਲਾਈਨ ਅਤੇ ਸਾਡੇ ਉੱਥੋਂ ਮਾਸਕ ਤਿਆਰ 24 ਮਾਰਚ 2020 ਕਰੋਨਾ ਦੀ ਵਜ੍ਹਾ ਕਰਕੇ ਸਾਰਾ ਜਿਹੜਾ ਹਿੰਦੁਸਤਾਨ ਘਰ ਚ ਲਾ ਗਿਆ ਮੈਂ ਪੰਜਾਬ ਗੌਰਮੈਂਟ ਮੇਰੇ ਵਧੀਆ ਨੂਨ ਨੇ ਬੰਦੇ ਕਰ ਪਰ ਮੈਂ ਦੋਸਤ ਸਭ ਤੋਂ ਨਹੀਂ ਛੱਡ ਸਮਝ ਕਹਿੰਦਾ ਨੂੰ ਨਹੀਂ ਕਹਿੰਦਾ ਤਾਂ ਲੋਕਾਂ ਨੂੰ ਦੋਸਤੀ ਦਾ ਮਤਲਬ ਨਹੀਂ ਪਤਾ ਕੀ ਸਮਝ ਕਹਿੰਦਾ ਜੀ। ਉਹਨਾਂ ਨੂੰ ਮੈਂ ਸਭ ਫੈਕਟਰੀਆਂ ਨੂੰ ਮਹਿਕਮਿਆਂ ਨੂੰ ਮਿਨਿਸਟਰਾਂ ਨੂੰ ਸਾਰਿਆਂ ਨੂੰ ਮੈਂ ਅੱਗੇ ਕਿਹਾ ਵੀ ਮੇਰੀ ਗੱਡੀ ਦਾ ਪਾਸ ਤਾਂ ਕਿ ਮੇਰੀ ਗੱਡੀ ਚੰਡੀਗੜ੍ਹ ਤੋਂ ਹੋਊਗੀ ਮੈਨੂੰ ਬੋਂਬੇ ਤੋਂ ਆ ਕੇ ਲੈ ਕੇ ਸਭ ਤਿਆਰ ਕਰ ਗਏ ਮੈਂ ਔਨਲਾਈਨ ਆਪਣੇ DM ਸਾਹਿਬ ਬੋਂਬੇ ਵਾਲਿਆਂ ਨਾਲ ਗੱਲ ਕੀਤੀ ਉਹਨਾਂ ਨੇ ਮੈਨੂੰ ਕਰਫਿਊ ਦੇ ਵਿੱਚ ਕਿਹਾ ਇੱਦਾਂ ਕਰੋ ਮਾਸਕ ਲੈ ਕੇ ਮੈਂ ਉੱਥੋਂ ਉਹਨਾਂ ਨੇ ਮਾਸਕ ਲੈ ਕੇ ਉੱਥੇ ਚਲੇ ਗਏ ਜਦੋਂ ਮੈਨੂੰ ਕੋਲੇ ਗਿਆ ਪਤਾ ਕੀ ਜਵਾਬ ਸੀ ਮੈਨੂੰ ਕਹਿੰਦੇ ਜੀ ਬੋਂਬੇ ਦੇ ਵਿੱਚ ਕਿੰਨੇ ਐਕਟਰ ਬੈਠੇ ਨੇ ਕਿੰਨੇ ਕ੍ਰਿਕਟਰ ਬੈਠੇ ਨੇ ਕਿੰਨੇ ਅਮਰਿੰਦਰ ਬੈਠਾ ਟਾਟਾ ਬੈਠਾ ਬੈਠਾ ਬਿਰਲੇ ਬੈਠੇ ਸਾਰੇ ਬੈਠੇ ਕਿਸੇ ਨੇ ਵੀ ਅੱਜ ਤੱਕ ਸਾਡੇ ਇੱਥੇ 100 ਮਾਸਕ ਨੇ ਮੈਨੂੰ ਇੱਕੋ ਗੱਲ ਆਖੀ ਦਾਨ ਹਰ ਬੰਦਾ ਨਹੀਂ ਦੇ ਸਕਦਾ ਦਾਨ ਬੰਦਾ ਉਹ ਵੀ ਦੇ ਸਕਦਾ ਕਿ ਪਰਮਾਤਮਾ ਦੀ ਨਿਕਤੀ ਹੋਵੇ ਅਤੇ ਉਹਦੀ ਇਸ ਕਰਕੇ ਮੈਂ ਕਿਹਾ ਜੀ ਮੈਂ ਨਾ ਕਦਾ ਕਈ ਹਜ਼ਾਰ ਮਾਸਕ ਇਕੱਲੇ ਇਕੱਲੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਫਿਰ ਮੈਂ ਉਹ ਮਾਸਕ ਵੰਡ ਗਿਆ ਕਰਫਿਊ ਲੱਗੇ ਜਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਕਿਸੇ ਨੇ ਨਹੀਂ ਰੋਕਿਆ ਰੋਕਿਆ ਜਦੋਂ ਵੀ ਦੱਸਿਆ ਬੜਾ ਖੁਸ਼ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਇੱਕ ਉੱਥੇ ਸਨਮਾਨ ਬੋਂਬੇ ਵਾਲਿਆਂ ਨੇ ਮੇਰਾ ਫਿਰ ਪਾਸ ਬਣਿਆ ਪਾਸ ਬਣਿਆ ਬੋਂਬੇ ਤੋਂ ਗੁਜਰਾਤ ਤੋਂ ਰਾਜਸਥਾਨ ਰਾਜਸਥਾਨ ਤੋਂ ਹਰਿਆਣਾ ਮੈਨੂੰ 30 ਘੰਟੇ ਲੱਗੇ ਰਾਹ ਦੇ ਵਿੱਚ ਜਦੋਂ ਮੈਂ ਉੱਠਾ ਮੈਂ ਕਲੇਪੇ ਫੋਟੋਆਂ ਭੇਜ 10-12 ਸਾਲ ਰੋਡ ਦੇ ਵਿੱਚ ਤੁਰੇ ਜਾ ਰਹੇ 12-12 ਕਿਲੋਮੀਟਰ ਲੈ ਕੇ ਆਏ ਫੈਮਲੀਆਂ ਲੇਟ ਸਟੈਂਡ ਸਾਰੇ ਉਹਨਾਂ ਨੂੰ ਮੈਂ ਗੱਡੀ ਭਰੀ ਹੁੰਦੀ ਆ ਹੁਣ ਵੀ ਹੁਣ ਤੱਕ ਮਾਸਕ ਸੈਨੇਟਾਈਜ਼ਰ ਨਾਲ ਸਾਰੇ ਸੈਨੇਟਾਈਜ਼ਰ ਮੇਰੇ ਆਪਣੇ ਤਿਆਰ ਕਰ ਇਹਨਾਂ ਦੇ ਉੱਪਰ ਮੈਂ ਕਲੀਅਰ ਲਿਖਿਆ ਨੋਟ ਨਹੀਂ ਤਾਂ ਲੋਕ ਕੀ ਕਰਦੇ ਸੀ ਲੈ ਕੇ ਗਾਂ ਵੇਚੀ ਜਾਂਦੇ ਸੀ ਚਲੋ ਇਹ ਮੈਂ ਸਾਰੇ ਰਾਜ ਵਿੱਚ ਮੈਨੂੰ ਕਿਸੇ ਵੀ ਕੋਈ ਪ੍ਰੋਬਲਮ ਇੱਥੇ ਨਹੀਂ ਇੱਥੇ ਮੈਂ ਪੰਜਾਬ 'ਚ ਆ ਕੇ ਕਿਤੇ ਜਾਂਦਾ ਸੀ ਤਾਂ ਰੋਹਾਂ ਦੇ ਵਿੱਚ ਥੱਕ ਆਦਤ ਮਾੜੀ ਆ ਸਾਥੀ ਪਰ ਫਿਰ ਵੀ ਸਿੱਧੀਆਂ ਮੈਂ ਪੁੱਛਾਂ ਨਹੀਂ ਹੁਣ ਵੀ ਦੇਖੋ ਤੁਸੀਂ ਕਿਤੇ ਮਹਾਂਮਾਰੀ ਕੀ ਹਾਲ ਆ ਲੋਕਾਂ ਦਾ ਇਸ ਟਾਈਮ ਪਹਿਲਾਂ ਨਾ 10-10 ਹਜ਼ਾਰ ਦੇ ਮਹਾਂਮਾਰੀ ਜਿਹੜੇ ਇੱਥੇ ਲੀਡਰ ਪਹਿਲਾਂ ਲੋਕਾਂ ਤੋਂ ਪੈਸੇ ਇਕੱਠੇ ਕਰਕੇ ਤਾਂ ਬਣਦੇ ਸੀ ਦਵਾਈਆਂ ਬਣਦੇ ਸੀ ਸੈਨੇਟਾਈਜ਼ਰ ਦੇ ਬਣਦੇ ਸੀ ਹੁਣ ਉਹ ਸਾਰੇ ਕਿੱਥੇ ਖੜੇ ਹੋਏ ਮੈਂ ਸਾਰਿਆਂ ਨੂੰ ਕਹਿੰਦਾ ਚੈਨਲ ਦੇ ਮਾਧਿਅਮ ਰਾਹੀਂ ਵੀ ਹੁਣ ਉਹਨਾਂ ਨੂੰ ਲੱਭੋ ਹਾਂਜੀ ਕਿੱਥੇ ਨੇ ਹੈਂ ਹੁਣ ਲੁਕਟਾਂ ਦੇ ਵਿੱਚ ਲੁਕੇ ਬੈਠੇ ਕਿਉਂ ਹੁਣ ਲੋਕ
ਖੰਡ ਦੇਣੇ ਬੰਦ ਕਰਤੇ। ਮੇਰੀ ਐਨ ਆਰ ਆਈ ਭਾਵਨ ਇੱਕ ਹੱਥ ਜੋੜ ਕੇ ਬੇਨਤੀ ਆ, ਜਦੋਂ ਪਿਛਲੀ ਵਾਰੀ ਅਵਾਰੀ ਆਈ ਸੀ ਹਿੰਦੁਸਤਾਨ ਵਾਲਿਆਂ ਨੇ ਸਾਰਾ ਬਣਾਇਆ ਸੀ ਐਨ ਆਰ ਆਈ ਭਰਾ, ਹੈ ਕਿ ਜੀ ਉਹ ਕਰੋਨਾ ਚੱਲਿਆ। ਮੈਨੂੰ ਸ਼ਰਮ ਨਹੀਂ ਆਉਂਦੀ ਹੈ, ਛੋਟੇ ਪੁੱਤਾਂ ਜਿਹਨਾਂ ਦੇ ਸੈੱਟ ਕੀਤੀਆਂ ਨੇ, ਹੈ ਉਦੋਂ ਇਹਨਾਂ ਨੂੰ ਆਪਣੇ MLA ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਭੇਜ ਦਿੰਦੇ ਨੇ ਫੋਰਨ ਦੇ ਵਿੱਚ, ਐਨ ਆਰ ਆਈ ਖਾਤੇ 'ਚ ਪੈਸੇ ਕਿੱਥੇ ਕਰ ਲਿਆ। ਸਾਡੇ ਐਨ ਆਰ ਆਈ ਭਰਾਵਾਂ ਦਾ ਇੱਕ ਬੇਵਕੂਫੀ ਆ, ਕਿਸੇ ਨੂੰ ਵੀ ਜਿਹੜਾ ਵੀ ਪੋਲੀਟੀਸ਼ਨ ਆ ਉਹਨੂੰ ਕੋਈ ਪੈਸਾ ਨਾ ਦਿਓ, ਤੁਹਾਨੂੰ ਯੂਜ ਕਰਦੇ ਨੇ ਜੀ। ਜਦੋਂ ਤੁਹਾਡਾ ਕਾਪੜਾ ਕਹਿੰਦਾ ਇੱਥੇ ਤੇ ਤੁਹਾਨੂੰ ਬਿਨਾਂ ਪੈਸੇ ਤੋਂ ਤੁਹਾਡਾ ਕਾਪੜਾ ਹੈਗਾ, ਬਿਲਕੁਲ ਕੋਈ ਪਤਾ ਸਾਰੀ ਗੱਲ ਦਾ। ਇਸ ਕਰਕੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਤੇ ਹਾਂਜੀ ਕੀ ਤੁਸੀਂ ਕਹਿਣ ਲੱਗੇ? ਹਾਂਜੀ, ਮੈਂ ਜਿਹੜੀ ਗੱਲ ਕਰਦਾ ਸੀ ਹੁਣ ਮੌਜੂਦਾ ਹਾਲਾਤਾਂ ਦੀ ਆਪਾਂ ਗੱਲ ਕਰਦੇ ਸੀਗੇ ਵੀ ਇੱਕ ਤਾਂ ਕੱਲ੍ਹ ਦੀ ਖਬਰ ਹੈ ਕੋਈ 1,20,000 ਰੁਪਇਆ ਐਂਬੂਲੈਂਸ ਵਾਲੇ ਨੇ ਕਿਸੇ ਤੋਂ ਲਿਆ ਦਿੱਲੀ ਤੋਂ ਇੱਥੇ ਆਉਣ ਦਾ ਲੁਧਿਆਣੇ, ਅਤੇ ਹੋਸਪਿਟਲਾਂ ਦੇ ਵਿੱਚ ਵੀ ਲੁੱਟ ਮੱਚੀ ਹੈ, 25-25-50 ਮਤਲਬ ਵੀ 2-2-3-3 ਲੱਖ ਬੈੱਡ ਦਾ ਲੈ ਰਹੇ ਨੇ ਨੰਬਰ 2। ਨੰਬਰ 3 ਤੇ ਇੱਕ ਇਹ ਇਧਰਲੇ ਮੁਲਕਾਂ ਦੇ ਵਿੱਚ ਸੁਣਨ ਦੇ ਵਿੱਚ ਆਉਂਦਾ ਹੈ, ਕਹਿਣ ਦੇ ਵਿੱਚ ਆਉਂਦਾ ਕਿ ਜਿਹੜੀ ਮੌਤਾਂ ਦੀ ਗਿਣਤੀ ਹੈ ਉਹ ਜੋ ਅੰਕੜੇ ਨੇ ਉਦੋਂ ਕਿਤੇ ਜ਼ਿਆਦਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਮੈਂ ਦੱਸ ਰਿਹਾ ਜੀ, ਮੈਂ ਹੈਰਾਨ ਹੋ ਰਿਹਾ ਜਿਹੜੇ ਲੋਕ ਇਹ ਧੰਦਾ ਕਰਦੇ ਨੇ, ਅਜੇ ਵੀ ਇਹ ਲੋਕ ਇਹਨਾਂ 'ਚ ਕੋਈ ਇਨਸਾਨੀਅਤ ਹੈ ਨਹੀਂ, ਹੈ ਨਹੀਂ ਕਿੱਟਾ ਹੋ ਗਿਆ ਸਾਨੂੰ ਕਹਿੰਦਾ। ਪਰ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ, ਰੱਬ ਨੇ ਅਜੇ ਟ੍ਰੇਲਰ ਦਿਖਾਇਆ, ਹਜੇ ਦਿਖਾਉਣੀ ਆ। ਅੱਛਾ ਜੀ, ਅਜੇ ਵੀ ਇਹ ਜਿਹੜੇ ਹਜੇ ਵੀ ਇਹ ਕੰਮ ਕਰਦੇ ਆ ਨਾ, ਇਹਨਾਂ ਦੇ ਜਵਾਕ ਕੁਛ ਲੰਗੜਾ ਕੈਂਸਰ ਨਾਲ ਮਰ ਰਿਹਾ, ਕਿਸੇ ਚੀਜ਼ ਨਾਲ ਮਰ ਰਿਹਾ, ਕਹਿੰਦਾ ਇਹਨਾਂ ਲੋਕਾਂ ਨੂੰ ਸ਼ਰਮ, ਚਾਹੇ ਉਹ ਡਾਕਟਰ ਨੇ, ਚਾਹੇ ਕੋਈ ਪੋਲੀਟੀਕਲ ਚਾਹੇ ਅਫਸਰ ਨੇ, ਚਾਹੇ ਕੁਛ ਵੀ ਆ, ਇਹਨਾਂ ਨੂੰ ਪਰਮਾਤਮਾ ਨੇ ਇਹੋ ਜਿਹੀ ਮਾਰ ਮਾਰ ਦਿੱਤੀਆਂ ਕਿ ਹਜੇ ਵੀ ਨਹੀਂ ਸੁਧਰੇ। ਹੁਣ ਤੁਸੀਂ ਦੇਖੋ, ਮੈਂ 3 ਸਾਲ ਤੋਂ ਦੇਖਦਾ ਆ ਰਿਹਾ, ਮੈਂ ਫੋਟੋਆਂ ਭੇਜੀਆਂ ਆਪਣੇ ਪੱਖਾਂ ਤੋਂ ਬਹੁਤ ਦੂਰ, ਮੈਂ ਇਹੋ ਜਿਹੀਆਂ ਡੈੱਡ ਬੋਡੀਆਂ ਹੋਸਪਿਟਲਾਂ ਦੇ ਵਿੱਚ ਜਿਹਨਾਂ ਦੇ ਵਿੱਚ ਕੀੜੇ ਪੈ ਚੁੱਕੇ, ਲੜਕੀਆਂ ਵੀ ਇੱਥੇ ਆ ਕੇ ਹੋਸਪਿਟਲ ਦੇ ਵਿੱਚ ਖੁਲਦੀਆਂ ਪਈਆਂ ਸੀ, ਜਿਹਨਾਂ ਨੂੰ NGO ਵਾਲੇ ਨਹੀਂ ਪੁੱਛਦੇ ਸੀ, ਸਮਝ ਗਿਆ ਨਾ। ਉਹਨਾਂ ਦਾ ਮੈਂ ਸਤਿਕਾਰ ਆਪਣੇ ਜਿਹੜੇ NGO ਵਾਲੇ ਕਹਿੰਦੇ ਤੁਹਾਡੇ 'ਤੇ ਜੀ ਕਲੇਮ ਪਾਉਣਗੇ ਵੱਡੇ ਵੱਡੇ, ਮੈਂ ਕਿਹਾ ਕੋਈ ਨਹੀਂ ਪਰਮਾਤਮਾ ਦੇ ਉੱਤੇ ਕਲੇਮ ਨਾ ਪਾਵੇ, ਬੰਦੇ ਤੁਹਾਨੂੰ ਮੈਂ ਸਾਰੀਆਂ ਭੇਜੀਆਂ ਨੇ ਆਪਦੀ ਕਮਾਈ। ਮੈਂ ਚੈਲੰਜ ਕੀਤਾ ਭਾਰਤ ਹਿੰਦੁਸਤਾਨ ਦੇ ਵਿੱਚ, ਚਾਹੇ ਕਿਸੇ ਵੀ ਧਰਮ ਦਾ ਬੰਦਾ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਹਿੰਦੂ ਹੋਵੇ, ਕੋਈ ਵੀ ਧਰਮ ਦਾ ਹੋਵੇ, ਹਾਂਜੀ, ਤੇ ਡੈੱਡ ਬੋਡੀ ਨੂੰ ਮੈਂ ਕਦੇ ਵੀ ਨਹੀਂ ਹੋਣ ਦਊਗਾ। ਹੋਸਪਿਟਲ ਤੋਂ ਲੈ ਕੇ ਐਂਬੂਲੈਂਸ ਦਾ ਖਰਚਾ, ਸ਼ਮਸ਼ਾਨ ਘਾਟ ਤੱਕ ਲੱਕੜਾ ਦਾ ਅਤੇ ਸਮੱਗਰੀ ਦਾ ਖਰਚਾ ਮੈਂ ਆਪਣੇ ਪੱਲੇ ਤੋਂ ਦਊਂ ਜੀ। ਮੇਰਾ ਨੰਬਰ 84-200-53-273 ਜੀ, ਬਿਲਕੁਲ 8279-53163 ਜੀ। ਇਹ ਮੇਰੀ ਮੇਲ ਹੈਗੀ ਆ MLounge35@gmail.com ਜੀ, ਮੇਰੇ ਕੋਲ ਲੈ ਸਕਦੇ ਜੀ। ਮੈਂ ਸਾਡੇ ਦਰਸ਼ਕਾਂ ਨੂੰ ਮੇਰਾ ਨੰਬਰ ਇੱਥੇ ਸਾਰਿਆਂ ਕੋਲ ਹੈਗਾ, ਕੋਈ ਵੀ ਗੱਲਬਾਤ ਹੋਵੇ ਮਾਨ ਸਾਹਿਬ ਦਾ ਨੰਬਰ ਚਾਹੀਦਾ ਤਾਂ ਮੇਰੇ ਕੋਲ ਜਦੋਂ ਮਰਜ਼ੀ ਲੈ ਸਕਦੇ ਹੋ, ਈਮੇਲ ਆਈਡੀ ਚਾਹੀਦੀ ਹੈ। ਅਤੇ ਮਾਨ ਸਾਹਿਬ, ਇਹ ਜਿਹੜਾ ਅੱਜ ਇੱਕ ਹੋਰ ਸਵਾਲ, ਥੋੜ੍ਹਾ ਜਿਹਾ ਸਮਾਂ ਵੀ ਆਪਣੇ ਕੋਲ ਥੋੜ੍ਹਾ ਹੀ ਹੈ, ਅਤੇ ਜਿਹੜੇ ਪਰਿਵਾਰ ਨਹੀਂ ਸੰਸਕਾਰ ਕਰ ਰਹੇ ਆਪਣੇ ਪਰਿਵਾਰਾਂ ਦੇ ਮੈਂਬਰਾਂ ਦਾ, ਜਾਂ ਬਹੁਤ ਦੇਖਣ ਸੁਣਨ ਦੇ ਵਿੱਚ ਆਉਂਦਾ ਕਿ ਲਹੂ ਤਾਂ ਜਮ੍ਹਾਂ ਹੀ ਸਫੇਦ ਹੋ ਗਿਆ, ਅਤੇ ਉਹਨਾਂ ਦਾ ਫਿਰ ਸਾਰਿਆਂ ਦਾ ਤੁਸੀਂ ਤਾਂ ਇਹ ਮਿੱਥਿਆ ਹੋਇਆ ਵੀ ਕੋਈ ਵੀ ਆ ਜਾਏ, ਚਾਹੇ ਉਹਦਾ ਪਰਿਵਾਰਕ ਮੈਂਬਰ ਹੈ ਨਹੀਂ ਹੈ, ਤੁਸੀਂ ਸਭ ਦਾ ਸੰਸਕਾਰ ਕਰਦੇ ਹੋ, ਉਹਨਾਂ ਦਾ ਕੀ ਪ੍ਰੋਸੀਜਰ, ਕਿਵੇਂ ਕਰਦੇ ਹੋ ਫਿਰ ਉਹ? ਦੇਖੋ ਇੱਦਾਂ ਸੀ ਗੱਲ, ਹੁਣ ਪਰਸੋਂ ਦੀ ਗੱਲ ਲਾ ਲਓ, ਹੁਣ ਚੰਡੀਗੜ੍ਹ ਦੇ ਵਿੱਚ ਇੱਕ ਕਰੋਨਾ ਮਹਾਂਵਾਰੀ ਨੇ 70 ਸਾਲ ਲੇਡੀ ਦੀ ਡੈਥ ਹੋਈ। ਹਾਂਜੀ, ਉੱਥੇ ਉਹਦੀ ਪੁੱਤਰ ਨੂੰ ਨਾਲ ਲੈ ਕੇ ਗਈ ਅਤੇ ਉਹਨੂੰ ਕੋਈ ਸਤਿਕਾਰ ਨਹੀਂ ਕਰ ਰਿਹਾ, ਅਤੇ ਉੱਥੇ ਕੋਈ ਲੀਡਰ ਗਿਆ ਹੋਣਾ, ਕੋਈ ਜਾ ਕੇ ਮਿੱਟੀ ਗੋਲੀ ਦੇ ਕੇ ਭੱਜਿਆ। ਉੱਥੋਂ ਪੰਡਿਤ ਜੀ ਦਾ ਫੋਨ ਆਇਆ, ਕਿਉਂਕਿ ਮੈਂ ਉਹਨਾਂ ਦੇ ਸੰਸਕਾਰ ਕਰ ਸ਼ਿਫਟ ਹੋ ਗਿਆ ਚੰਡੀਗੜ੍ਹ ਆਸੇ ਪਾਸੇ ਜਿਹੜੇ ਸਾਰੇ, ਮੈਂ ਉੱਥੇ ਗਿਆ ਤਾਂ ਚੰਡੀਗੜ੍ਹ ਦਾ ਸੰਸਕਾਰ ਕੀਤਾ। ਮੈਨੂੰ ਪੰਡਿਤ ਜੀ ਹੱਸਣ ਲੱਗ ਕੇ, ਕਿੱਟ ਪਾ ਲਓ, ਮੈਂ ਕਿਹਾ ਜੀ ਮੈਨੂੰ ਪਰਮਾਤਮਾ ਨੇ ਬਹੁਤ ਵੱਡੀ PPE ਕਿੱਟ ਦਿੱਤੀ ਹੋਈ ਆ, ਇਹਨਾਂ ਚੀਜ਼ਾਂ ਛੱਡੋ, ਜੇ ਮੇਰੀ ਵਿੱਚ ਲਿਖਿਆ ਵੀ ਮੈਂ ਕਰੋਨਾ ਨਾ ਪਾਤਾ ਨਹੀਂ ਪਾਤਾ, ਜੇ ਮੈਂ ਐਕਸੀਡੈਂਟ ਨਾ ਮਰਨਾ ਐਕਸੀਡੈਂਟ ਨਾ ਨਹੀਂ ਪੈਣਾ, ਜੇ ਮੈਂ ਕਿਸੇ ਇਹਨਾਂ ਚੀਜ਼ਾਂ ਤੋਂ, ਮੈਂ ਪਰਮਾਤਮਾ ਮੇਰੇ ਨਾਲ, ਬੰਦੇ ਦਾ ਜਨਮ ਸਥਾਨ ਦਾ ਸਥਾਨ ਉਹ ਫਿਕਸ, ਜਿਸ ਬੰਦੇ ਨੇ ਰੱਬ ਨੂੰ ਪਾਲਿਆ ਪਤਾ ਨਹੀਂ। ਹਾਂ, ਜਿਹੜੀ ਚੀਜ਼ ਰਹਿ ਗਈ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਚਿੱਟਾ ਹੋ ਚੁੱਕਿਆ, ਜੇ ਕਿਸੇ ਨੇ ਸਵਰਗ 'ਤੇ
तो कहना ना उपर जाके बोलते हैं है सारा कुछ किसी भी हॉस्पिटल चले जाओ कित भी हाँ जी फिर जाके तो अपने आप पता लगेगा इस तरह से ना दी थोड़ा पत्कार मैं स्ट्रेचर के उपर जनरल निकलते ने उन्होंने बच्चे आनिया भैन भरा उन्होंने जान गए जिन्हें तक कोई डॉक्टर नर्स नहीं जाए या कोई कंपनी का कोई संकट ना आए वह देर तक साफ नहीं करता तो बड़ा नर्क हो जी मैं थोड़ा यही भी कह रहा कि पत्थर जो कोई मदद लेनी है फिर इन्हें कोई ठगी मार फिर इन कोई ब्लैकमेल कर जरा कोई करूंगा तुम पुलिस को तो गटोगे लीडर तक गटोगे वह माफ कर देंगे मैं रब थोड़ा कहना मैं कभी माफ नहीं करता मैं थोड़े पेटीएम पूरे हिंदुस्तान के जोड़ा भी कोई चाहे आला चाहे आम नागरिक वो डेड बॉडी शमशान घर तक बचावे वह सारा जरा सरकार का वो मैं 15 मिनट तो लैके अद्धे घंटे के पेटीएम के थ्रू फोन ये मेरी बेनती है कि कोई डेड बॉडी जी इस टाइम समा इन्ना भयानक आ चुके समझ के ना क्योंकि समा जो सुधरिया जिड़िया कहदियां सी पलटे बच्चे अपने स्थान राज कर लेंगे दिखाता भी मेरी सोटी सोटी की आवाज की है मैं अज उन्होंने जेडे फॉरन के मैं चाहना अजय उसे फिर भी इंसानियत हैगी हाँ जी मैं 35 घंटे करके लगी आ उसे हजे भी 85% इंसानियत हैगी इंसानियत मर जी जी मान साहब बहुत धन्यवाद थोड़ा असं फिर भी थोड़े गल करा साड़ी टीम भी आके चंडीगढ़ तो थोड़े को आके इंटरव्यू करेगी तो बहुत बहुत थोड़ा धन्यवाद तो तुसी ते तुहाडे वर्गे होर जिहड़े इस तरह के चंगे काम करते हैं परमात्मा साहब नूं चढ़दी कला च रखे जी लंबियां उमरां बख्शे तुहाडा बहुत बहुत धन्यवाद जी सत श्री अकाल जी सत श्री अकाल जी आलमजीत सिंह मान तुसी सुनी गलबात बहुत भावुक करन वाली गल हैगी आ वाकई जिथे अजकल सकियां दे जिहड़े सके प्यो पुत कह लो सके भैन भरा कह लो वो हथ लाउण तों डरदे ने डैड बॉडी नूं करोना करके वेख डैड बॉडी जो साडे नूं चुंबड़ जावे कितें असीं तां चंगे भले हाँ तो नेड़े भी नहीं जाते तो कई तो बाहर ही बैठे रहिंदे यार कई कहिंदे जी कर दिओ तुसीं हॉस्पिटल वाले नूं कई कहिंदे ने वी इह साडे कोल नहीं आ होणा जी तुसीं संस्कार कर दिओ तो इन्हां चीज़ां तों सारियां तों मान साहब जिहड़े हैगे ने आलमजीत सिंह मान ये खुद जाके इन्हां दी टीम जी भी सारे वलंटियर ही ने कोई उहदा टीम नहीं है कोई संस्था नहीं है खुद जाके उन्हां सब दे संस्कार करदे ने सो इन्हों का नंबर किसी चाहिए हो तो मेरे को लै सकते हो ब्रेक तो बाद असं जी गल करेंगे वो यही करेंगे जी समाज सेवी जे है ने अलग अलग तरह के उन्होंने बारे थोड़े की विचार ने फिलहाल ब्रेक लेने देखते रहो जस्ट पंजाबी ब्रेक तो बाद हाजिर है जी मैं गलबात पिंडा की अच्छ लैके आया पर हूँ असं समाज सेवी जे ने सोशल वर्कर से गल करते हैं कि थोड़ा वाह वास्ता रहा सोशल वर्कर का बहुत सारे चंगे भी ने बहुत सारे इदा उदा के भी है तो ये असी अच्छ गल करनी कल सिलसिला आप शुरू कर लें ब्रेक हजे एक होर है तो फिर भी तुसी कॉल करके अपनी पंजाब की गल कर सकते कोई भी गल जी चाहो तो कर सकते हैं मेरे ख्याल सुरेंद्र सिंह जी साडे नाल फोन ते हैगे ने सुरेंद्र सिंह जी सत श्री अकाल जी की हाल है जी सत श्री अकाल जी वीरे की हाल चाल है बस जी कृपा लगे हुए हैं तो तुसी सुनाओ की माहौल है माहौल वधिया बस जी खबरां सुन के तो उत्थे दा माहौल कटी जांदा दिल बाकी चलो जो परमात्मा नूं मंजूर है जी हाँ जी उत्थे दा समझ नहीं आया चक्कर मतलब पूरा ही हद ही हो गई ਦੇਖ ਲਓ ਹੁਣ ਜਿੱਦਾਂ ਉਹ ਕਹਿੰਦੇ ਨਾ ਬਾਰੀ ਕੋ ਹੀ ਜੀਵਾ ਜਾਗਦਾ ਹੁਣ ਜਿੱਦਾਂ ਤੁਸੀਂ ਆ ਲਿਆਏ ਸੀ ਬੰਦੇ ਨੂੰ ਇਦਾਂ ਦੇ ਬੰਦੇ ਕੋਈ ਕੋਈ ਹੈਗੇ ਆ ਵਿੱਚ ਪਰ ਜ਼ਿਆਦਾ ਦੂਏ ਪਾਸੇ ਵਾਲੇ ਮੇਰੇ ਵਰਗੇ ਲੁਟੇਰੇ ਜ਼ਿਆਦਾ ਹੈ ਜ਼ਿਆਦਾ ਮੜਿਆ ਹੋਲ ਰੱਖਿਓ ਇਹਨਾਂ ਨੂੰ ਤਾਂ ਸੁਰਿੰਦਰ ਸਿੰਘ ਜੀ ਅਸੀਂ ਨਾ ਮੈਂ 30-32 ਸਾਲ ਤੋਂ ਮੈਨੂੰ ਚੰਡੀਗੜ੍ਹ ਹੋਏ ਨੂੰ ਆਏ ਨੂੰ ਹੋਏ ਸੀਗੇ ਤੇ ਉਦੋਂ ਤੋਂ ਹੀ ਜਾਣਦੇ ਆ ਇਹਨਾਂ ਦਾ ਇੱਕ ਰੈਸਟੋਰੈਂਟ ਸੀ ਬੜਾ ਵਧੀਆ ਅਲੱਗ ਕਨਸੈਪਟ ਨੇ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਉਦੋਂ ਤੋਂ ਹੀ ਹੈਗੇ ਨੇ ਤੇ ਕੰਮ ਪਹਿਲਾਂ ਇਹਨਾਂ ਨੇ ਇਹ ਲਾਵਾਰਸ ਲਾਸ਼ਾਂ ਜਦੋਂ ਕਿਤੇ ਵੀ ਪਤਾ ਲੱਗਣੀ ਪਈ ਹੈ ਤਾਂ ਇਹਨਾਂ ਨੇ ਜਾਣਾ ਉੱਥੋਂ ਲਿਆ ਕੇ ਪਹਿਲਾਂ ਪਤਾ ਕਰਨਾ ਉਹਦੇ ਬਾਰੇ ਜੇ ਕੁਝ ਨਹੀਂ ਲੱਭਿਆ ਜੇ ਰਿਸ਼ਤੇਦਾਰ ਲੱਭਣੇ ਪਹਿਲਾਂ ਉਹਦੇ ਕੋਈ ਜੇ ਲੱਭ ਗਏ ਤੇ ਨਹੀਂ ਲੱਭੇ ਤਾਂ ਫਿਰ ਇਹ ਸੰਸਕਾਰ ਕਰਦੇ ਸੀ ਤੇ ਹੁਣ ਵੀ ਇਦਾਂ ਹੀ ਹੈ ਜੀ ਕੋਈ ਲਾਸ਼ਾਂ ਬਣਾ ਕੇ ਸਿੱਟਦੇ ਆ ਕੋਈ ਇਦਾਂ ਦੇ ਪਰਪਕਾਰੀ ਸੰਸਕਾਰ ਕਰਦੇ ਆ ਵਿਚਾਰੇ ਆ ਹੁਣੇ ਮੈਂ ਖਬਰ ਰੇਡੂਏ ਤੇ ਸੁਣਨ ਦਾ ਟਾਇਆ ਕੁੱਤੇ ਦੇ ਗੋਲੀ ਮਾਰੀ ਤਾਂ ਬੰਦੇ ਦੇ ਕੇਸ ਬਣ ਗਏ ਜੀ ਅੰਦਰ ਕਰ ਦਿੱਤਾ ਉਹਨੂੰ ਤੇ जड़े उत्थों के है हजे जे साढ़े उन्होंने हजे कोई बनना नहीं अच्छा एक किसी होर इन जरा जे सही बंद ने जे आम तौर पर समाज सेवी ने संस्थावान ने सरकार बना के रख दया ने
हाँ जी ये उन्होंने लैनी होंगी उन्होंने को पैसे लेने होंगे ये सरकार इन्हों के खिलाफ सरकार पुलिस वाले इन्हों कहते कोई इदा आई आ करना नहीं आ नहीं करना इन्हें पुलिस वाले तो केस किए हुए हैं पहला बंदा है पुलिस वाले केस किए उ काफी काम कर रहे बड़ा चलो परमात्मा बाकी जिदा हुण अपने शमशेर सोहनी कर दे हस्पतालां दी लोड़ पैंदी मरीज हस्पताल दाखल कराने हुंदे आ लुट के खा के आराम ना बैठे 2 करोड़ रुपया हुण भी महीने तक जाई जांदे सरकार दा ना कोई लैण ना देण किसी नूं ना कोई बिलकुल सारी दुनिया की तरह जी अपने किसी का मन कोई है किसी का कोई है पर पत्थर हो गया जी पत्थर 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 बना जा मैं शीशा रहा मेनू मेरे हालात दे विच रहन दियो जी आया सुनदा अज तीक थोड़ी ही गल चुप रहो हुण मेनू भी कुछ कहन दियो जी मैं तो युग नूं तां नेरे दे राहियां ले सिर उठाउंदा रहा हा राह विखाउंदा रहा बण जी नेरे दा किदां ए करदा सहण मेरा नीजा मेरे ही सिर ते चलाउंदा रहा जी फट खाधे जिन्हां लई ओह कहिंदे भज्जे ਇਹ ਤਾਂ ਮਰ ਗਿਆ ਇਹਨੂੰ ਇੱਥੇ ਹੀ ਰਹਿਣ ਦਿਓ ਪੱਥਰ ਬਣਾ ਜਾਂ ਸੀਸਾ ਮੇਰੇ ਹਾਲ ਤੇ ਰਹਿਣ ਦਿਓ ਮੇਰਾ ਮਿੱਟੀ 'ਚ ਰੁਲਦੀ ਚਾਹੇ ਵਜੂਦ ਸਿਰ ਨੇਜੇ ਤੇ ਟੰਗਿਆ ਉੱਚਾ ਹੀ ਸੀ ਮੇਰਾ ਕਾਤਲ ਸੀ ਨਫ਼ਰਤ ਦਾ ਢਹਿਆ ਹੋਇਆ ਮੈਂ ਤਾਂ ਮਰ ਕੇ ਵੀ ਚੜ੍ਹਦੀ ਕਲਾ ਵਿੱਚ ਹੀ ਸੀ ਜਰਾ ਰੁੱਕ ਜਾਓ ਨਾ ਸੂਲੀ ਤੋਂ ਲਾਹੋ ਮੈਨੂੰ ਕੀ ਹੈ ਸੱਚ ਦਾ ਹਸ਼ਰ ਜੱਗ ਨੂੰ ਤੱਕ ਲੈਣ ਦਿਓ ਮੇਰੇ ਜੀਵਨ ਮੇਰੇ ਜੀੜਾਂ ਨੂੰ ਕੱਟਦਾ ਤਾਂ ਆਸਾਨ ਹੈ ਮੇਰੇ ਬੋਲਾਂ ਲਈ ਤਾਂ ਕੋਈ ਜੇਲ੍ਹ ਨਹੀਂ ਏ ਕੜੀਆਂ ਤਾਂ ਜਿਸਮਾਂ ਲਈ ਹੀ ਨੇ ਬਸ ਹਨੇਰੀ ਸੋਚਾਂ ਦੀ ਠੱਲਣ ਲਈ ਕੋਲ ਨਹੀਂ ਇਹ ਡੱਕਣੇ ਬਹੁਤ ਔਖੇ ਤੈਨੂੰ ਮੇਰੇ ਪਿੱਛੋਂ ਦਰਿਆਵਾਂ ਦੇ ਬਹਿਣ ਜੋ ਮੈਨੂੰ ਪੱਥਰ ਹੀ ਰਹਿਣ ਦਿਓ ਜਾਂ ਸ਼ੀਸ਼ਾ ਰਹਿਣ ਦਿਓ ਮੈਨੂੰ ਪੱਥਰ ਹੀ ਰਹਿਣ ਦਿਓ ਕਦੀ ਸੂਲੀ ਮੱਲੀ ਕਦੀ ਵਿਛ ਪੀ ਲਿਆ ਕਦੀ ਤਵੀਆਂ ਤੇ ਬਹਿ ਚਾਂਦਨੀ ਵੀ ਗਿਆ ਠੰਡੇ ਬੁਰਜਾਂ ਤੋਂ ਲੈ ਕੇ ਨੀਹਾਂ ਤੀਕਰੇ ਸੱਚ ਦਾ ਹਮੇਸ਼ਾ ਤਾਂ ਹੀ ਰਿਹਾ ਪੰਨੇ ਬੀਤੇ ਦੇ ਉਹਨਾਂ ਦੀ ਕਰਦੇ ਨੇ ਗੱਲ ਨੰਗੇ ਚਿੱਟੇ ਲੋਕਾਂ ਦੀ ਗੱਲ ਰਹਿਣ ਜੋ ਇਹ ਚਰਾਗੋ ਬੜੋ ਨਾ ਡਰੋ ਇਸ ਤੋਂ ਇਹ ਚਰਾਗੋ ਬੜੋ ਨਾ ਡਰੋ ਇਸ ਤੋਂ ਇਹ ਤਾਂ ਗਰਜਣੇ ਨੇ ਇਹਨਾਂ ਨੇ ਵਰਨਾ ਨਹੀਂ ਇਹ ਝੱਖੜ ਜੋ ਲੱਗਦੇ ਭਿਆਨਕ ਬੜੇ ਦੋ ਪਲ ਝੱਲਣੇ ਨਾ ਖੜਨਾ ਨਹੀਂ ਬਣੋ ਪਰਬਤ ਤੇ ਸੀਨੇ ਜਵਾਲਾ ਭਰੋ ਇਹਨਾਂ ਝੱਖੜਾਂ ਨੂੰ ਵੀ ਸ਼ੌਂਕ ਲਾ ਲੈਂਦੇ ਹੋ ਪੱਥਰ ਬਣੇ ਅਸੀਸਾ ਮੈਨੂੰ ਮੇਰੇ ਹਾਲ ਤੇ ਰਹਿਣ ਦਿਓ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਨਰ ਹੋ ਸਮਜੀਤ ਸਿੰਘ ਜੀ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਆਪਣੇ ਉੱਤੇ ਬੰਦਾ ਹੈ ਨਾ ਕਈ ਬੰਦੇ ਨੂੰ ਪਤਾ ਹੁਣ ਪਿੱਛੇ ਰੁਕੇ ਸੀ ਕਿਸਾਨਾਂ ਦੀ ਉੱਤੇ ਵਿਚਾਰੇ ਉਹ ਤਾਂ ਵੈਸੇ ਗਿਆ ਇਹਦੇ ਕੋਲ ਤਾਂ ਸਹੀ ਵੀ ਸੀ ਗਲਤ ਵੀ ਸੀ ਜੀ ਉਹਨਾਂ ਨੂੰ ਸਿਰਫ ਇਹ ਰੋਕ ਦਿੱਤਾ ਫਿਰ ਕਿਸਾਨਾਂ ਦੀ ਬਾਤ ਕਰਨਾ ਇੱਥੇ ਵੀ ਆ ਹਾਂਜੀ ਹਾਂਜੀ ਉੱਥੇ ਦੀਆਂ ਗੌਰਮੈਂਟਾਂ ਜੇ ਕੋਈ ਬਾਹਰਲਾ ਬੰਦਾ ਫਾਈਨੈਂਸ਼ਲੀ ਜਾਂ ਕਿਸੇ ਤਰ੍ਹਾਂ ਦੀ ਹੈਲਪ ਕਰਨਾ ਚਾਹੁੰਦਾ ਉਹਨਾਂ ਨੂੰ ਕੋਈ ਖਾਨੇ ਨਹੀਂ ਦਿੰਦਾ ਉਹ ਧੱਕੇ ਮਾਰਦੇ ਆ ਫਿਰ ਬਾਹਰਲਾ ਬੰਦਾ ਕੀ ਕਰੂਗਾ रोज गल करी दी है हुण कल 1,20,000 रुपया एंबुलेंस वाले ने ले लिया उत्थों आउण दा दसो हद हो गई है लख लाणता है हां जी हां जी उत्थे लुट मची हुआ उत्थे बंदा करे की के जी ਪਹੁੰਚੇ ਉੱਥੇ ਆਪਣੇ ਬਾਹਰਲੇ ਬੰਦੇ ਬਹੁਤ ਹੈਲਪ ਕਰਨੀ ਚਾਹੁੰਦੇ ਕੀਤੀ ਬਾਹਰਲੇ ਬੰਦੇ ਨੇ ਬਹੁਤ ਹੈਲਪ ਕੀਤੀ ਹੁਣ ਉਹ ਸਹੀ ਹੱਥਾਂ 'ਚ ਗਈ ਹੈ ਜਿਹੜੀ ਉਹ ਵੱਖਰੀ ਗੱਲ ਹੈ ਜਿਹੜੀ ਸਹੀ ਹੱਥਾਂ 'ਚ ਨਹੀਂ ਗਈ ਉਹਦਾ ਕੁਛ ਨਹੀਂ ਹੋ ਸਕਦਾ ਚਲੋ ਬਹੁਤ ਮਿਹਰਬਾਨੀ ਮਨਜੀਤ ਸਿੰਘ ਜੀ ਕਾਲ ਕਰਨ ਲਈ ਬਹੁਤ ਧੰਨਵਾਦ ਨਾਲ ਦੀ ਨਾਲ ਇੱਕ ਬ੍ਰੇਕ ਹੋਰ ਲੈਣੀ ਪੈ ਗਈ ਸਮਾਂ ਜਿਹੜਾ ਹੈਗਾ ਬ੍ਰੇਕ ਤਾਂ ਹੈਗਾ ਬ੍ਰੇਕ ਤੋਂ ਬਾਅਦ ਫਿਰ ਕੋਸ਼ਿਸ਼ ਕਰਾਂਗੇ ਇੱਕ ਦੋ ਕਾਲਾਂ ਲੈਣ ਦੀ ਤੁਸੀਂ ਦੇਖਦੇ ਰਹੋ ਜਸ ਪੰਜਾਬੀ ਥੋੜ੍ਹਾ ਜਿਹਾ ਸਮਾਂ ਹੈਗਾ ਜੀ ਇੱਕ ਦੀ ਕਾਲ ਲੈ ਲੈਂਦੇ ਆਪਾਂ ਗੱਲਬਾਤ ਹੋਰ ਵੀ ਕਾਫੀ ਸੀ ਕਰਨ ਵਾਲੀ ਹੈਲੋ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਹੋ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਹਾਂਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤਾਂ ਬਹੁਤ ਦੁੱਖ ਹੁੰਦਾ ਕਿ ਇਨਸਾਨੀਅਤ ਨਾਲ ਵੀ ਚੀਜ਼ ਤਾਂ ਉੱਥੇ ਰਹੀ ਨਹੀਂ ਬਿਲਕੁਲ ਜਿਸ ਤਰ੍ਹਾਂ ਦਾ ਅਸੀਂ ਪੰਜਾਬ ਸੀ ਸਾਨੂੰ ਤਾਂ ਸਾਡਾ ਉਹ ਜਿਹਾ ਹੀ ਪੰਜਾਬ ਮੋੜ ਦਿਓ
ਅਸੀਂ ਕੀ ਕਹਿਣਾ, ਪ੍ਰਕਾਸ਼ ਸਿੰਘ ਬਾਦਲ ਕਹਿਣਾ ਸੀ ਮੈਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲਿਆਉਂਗਾ ਜੀ, ਤੇ ਕੀ ਇਹ ਗੱਲਾਂ ਕਰਦੇ ਨੇ। ਮੈਂ ਅੱਜ ਇੰਗਲੈਂਡ ਦੇ ਪੇਪਰ ਦੀ ਖਬਰ ਪੜ੍ਹੀ, ਡੇਲੀ ਮੇਲ ਲੰਡਨ ਦਾ ਬੜਾ ਮਸ਼ਹੂਰ ਇੰਗਲਿਸ਼ ਦਾ ਪੇਪਰ ਆ, ਹਾਂਜੀ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਇਹ ਨਰਿੰਦਰ ਮੋਦੀ ਨੇ ਜਿਹੜੀ ਪਾਰਲੀਮੈਂਟ, ਹੁਣ ਦੇਖੋ ਜਿਹੜੀ ਅੰਗਰੇਜ਼ਾਂ ਨੇ ਪਾਰਲੀਮੈਂਟ ਬਣਾਈ ਸੀ ਨਾ 1915 ਦੇ ਵਿੱਚ, ਉਹ ਬਣੀ ਸੀ ਜਦੋਂ ਇਹ ਕਲਕੱਤੇ ਤੋਂ ਇੱਥੇ ਦਿੱਲੀ ਲਿਆਂਦੀ ਆ ਉਹਨਾਂ ਨੇ ਆਪਣੀ ਨਵੀਂ ਦਿੱਲੀ ਪਾਰਲੀਮੈਂਟ, ਉਦੋਂ ਇਹਨਾਂ ਨੇ ਉਹ ਜਿਹੜੇ ਮੈਂ ਆਪ ਦੇਖੀ ਆ ਇੰਡੀਆ ਦੀ ਪਾਰਲੀਮੈਂਟ ਜਿਹੜੀ ਪਿੱਲਰ ਸਭਨੇ ਜਿਹੜੇ ਬਣਾਏ ਉਹ ਬਜਰੀ ਕੁੱਟ ਕੁੱਟ ਕੇ ਬੜੇ ਮਜ਼ਬੂਤ ਬਣੇ ਨੇ, ਬੜੇ ਕੁੱਟ ਕੁੱਟ ਕੇ ਥੱਲੇ ਜਿਹੜੇ ਥੰਮੇ ਬਣਾਏ ਨੇ ਬਹੁਤ ਮਜ਼ਬੂਤ। ਤੁਹਾਨੂੰ ਪਤਾ ਵੀ ਅੰਗਰੇਜ਼ਾਂ ਦਾ ਕੰਮ ਬੜਾ ਮਜ਼ਬੂਤ ਹੁੰਦਾ ਸੀ ਜੀ, ਹਾਂਜੀ, ਤੇ ਹੁਣ ਉਹਦੇ ਤੇ ਕਹਿੰਦੇ ਇਹਨਾਂ ਨੇ 9 ਖਰਬ ਰੁਪਇਆ ਜਿਹੜਾ ਉੱਥੇ ਉਹਨਾਂ ਨੇ ਲਾਉਣਾ, ਔਰ ਡੇਲੀ ਮੇਲ ਲਿਖਦਾ ਵੀ ਇਹਦੇ ਨਾਲ 40 ਹਸਪਤਾਲ ਇੰਡੀਆ 'ਚ ਬਣ ਸਕਦੇ ਸੀ। ਇਹਦੀ ਕੀ ਐਡੀ ਵੱਡੀ ਜ਼ਰੂਰਤ ਪੈ ਗਈ ਸੀ ਜਿਹਦੇ ਕਰਕੇ ਇਹਨੇ ਪਾਰਲੀਮੈਂਟ ਬਣਾਈ ਆ, ਜੇ ਕਿਤੋਂ ਮਾੜੀ ਮੋਟੀ ਕੋਈ ਲੀਕ ਹੁੰਦੀ ਸੀ ਤਾਂ ਉਹ ਠੀਕ ਕਰ ਦਿੰਦੇ। ਹੁਣ ਉਹ ਨਾਲ ਡੇਲੀ ਮੇਲ ਨੇ ਇਹ ਵੀ ਲਿਖਿਆ ਵੀ ਇਹ ਇੰਨੀ ਤਾਂ ਇਹਨਾਂ ਨੇ ਇਨਕਮ ਦੱਸੀ ਆ, ਪਤਾ ਨਹੀਂ ਇਸ ਤੋਂ ਅੱਗੇ ਕਿੰਨਾ ਪੈਸਾ ਲੱਗਣਾ, ਕਿਉਂਕਿ ਜਿਹੜਾ ਉੱਥੇ ਕਰਪਸ਼ਨ ਆ, ਸੀਮਟ, ਬਜਰੀ, ਸਰੀਆ, ਰੇਤਾ, ਇੱਟਾਂ ਜਿਹੜਾ ਚੁੱਕ ਕੇ ਲੈ ਜਾਣਾ ਠੇਕੇਦਾਰਾਂ ਨੇ ਆਪਣੇ ਮਕਾਨ ਬਣਾਉਣ ਵਾਸਤੇ, ਬੇਈਮਾਨੀ ਉੱਥੇ ਭਰੀ ਹੋਈ ਆ। ਨਰਿੰਦਰ ਮੋਦੀ 26 ਏਕੜ ਦੇ ਵਿੱਚ ਆਪਣਾ ਪ੍ਰਧਾਨ ਮੰਤਰੀ ਨਿਵਾਸ ਬਣਾਉਣ ਲੱਗਿਆ, ਇਹਨੂੰ ਰੱਬ ਨੇ ਦਿੱਤਾ ਉਮਰ ਲਿਖ ਕੇ ਦਿੱਤੀ ਆ ਵੀ ਤੂੰ ਹਮੇਸ਼ਾ ਵਾਸਤੇ ਦੁਨੀਆਂ ਤੇ ਰਹਿਣਾ। ਪਤਾ ਨੀ ਪਹਿਲਾਂ ਸਰਦਾਰ ਪਟੇਲ ਵਾਂਗੂ ਉਹਨੇ ਇੱਕ ਹੋਰ ਗੱਲ ਲਿਖੀ ਜਿਹੜੀ ਮੈਨੂੰ ਬੜੀ ਮੇਰੇ ਦਿਲ ਨੂੰ ਲੱਗੀ, ਕਹਿੰਦਾ ਇਹ ਆਪਣੇ ਆਪ ਨੂੰ ਇੰਡੀਆ ਦੇ ਜਿਹੜੇ ਲੀਡਰ ਸੀ ਟੋਪ ਦੇ, ਪੰਡਿਤ ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਦੀ ਤਰ੍ਹਾਂ ਸਮਝਦਾ, ਕਿੱਥੇ ਉਹ ਲੋਕ ਸੀ ਜਿਹੜੇ ਦੇਸ਼ ਭਗਤ ਸੀ ਜਿਨ੍ਹਾਂ ਨੇ ਜੇਲਾਂ ਕੱਟੀਆਂ, ਪੰਡਿਤ ਜਵਾਹਰ ਲਾਲ ਨਹਿਰੂ ਨੇ 20 ਸਾਲ ਕੱਟੀ, ਇੰਨੀ ਕੇ ਜੇਲ ਕੱਟੀ ਮਹਾਤਮਾ ਗਾਂਧੀ ਨੇ, ਇਹ ਕੀ ਗੱਲਾਂ ਕਰਦਾ ਹੈ। ਹਾਂਜੀ ਬਿਲਕੁਲ ਜੀ ਬਿਲਕੁਲ, ਚਲੋ ਇਹਨਾਂ ਲੋਕਾਂ ਦਾ ਬੇੜਾ ਹੀ ਕਰਤਾ, ਨਾਮ ਕੀ ਆਖਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਧੀਰ ਸਾਹਿਬ ਗੱਲਬਾਤ ਕਰਨ ਵਾਸਤੇ ਤੇ ਨਾਲ ਦੀ ਨਾਲ ਪ੍ਰੋਗਰਾਮ ਦਾ ਸਮਾਂ ਜਿਹੜਾ ਉਹ ਖਤਮ ਹੈ, ਅਤੇ ਮੈਂ ਇੱਕ ਜਾਂਦੇ ਜਾਂਦੇ ਬੇਨਤੀ ਕਰਨੀ ਚਾਹੁੰਦਾ, ਜਿਵੇਂ ਅਸੀਂ ਕੱਲ੍ਹ ਗੱਲ ਕੀਤੀ ਸੀ ਗੁਰਦੁਆਰਾ ਸੰਤ ਸਾਗਰ ਸੈਕਰਾਮੈਂਟੋ ਵਿਖੇ ਜਿਹੜੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 400ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜੇ ਸਮਾਗਮ ਹੋ ਰਹੇ ਨੇ, ਅਤੇ ਅੱਜ ਤੱਕ ਕੱਲ੍ਹ ਤੱਕ 6:30 ਤੋਂ 8 ਵਜੇ ਤੱਕ ਪੈਸੀਫਿਕ ਟਾਈਮ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਸ਼੍ਰੀਨਗਰ ਵਾਲੇ ਉਹ ਕੀਰਤਨ ਕਰਦੇ ਨੇ, ਅਤੇ ਪਰਸੋਂ ਨੂੰ ਸੰਡੇ ਨੂੰ ਜਾਣੀ ਕਿ ਉਹ ਸਵੇਰੇ ਕੀਰਤਨ ਕਰਨਗੇ, ਸੰਡੇ ਨੂੰ ਸਵੇਰੇ ਇੱਥੇ ਕੀਰਤਨ ਕਰਨਗੇ, ਤੁਸੀਂ ਜ਼ਰੂਰ ਪਹੁੰਚੋ ਗੁਰਦੁਆਰਾ ਸੰਤ ਸਾਗਰ ਸਾਹਿਬ। ਉਮੀਦ ਕਰਦਾ ਜੀ ਪ੍ਰੋਗਰਾਮ ਤੁਹਾਨੂੰ ਅੱਜ ਦਾ ਵਧੀਆ ਲੱਗਿਆ ਹੋਊਗਾ, ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ, ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਮੇਰਾ ਸੈੱਲ ਨੰਬਰ ਸਭ ਕੋਲ ਹੈਗਾ 209-450-33 ਵਾਰ, ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।